आओ बेरोजगार होके जाओ, लोगों के ताने खाओ, तो देश छड़ बाहर जाओ। इतना वड्डा नाम तो अज उस यूनीवर्सिटी के जो विद्यार्थी ने वो सड़कों पर ने तो सब्जी बेच रहे हैं। छे छः साल असी खेतीबाड़ी की पढ़ाई की, बी एस सी एम एस सी पी एच डियाँ की, पर फिर भी असी टिल नाउ बेरोजगार हाँ। एवरेज 50% पोस्टा खाली है। 25 पिंड पिछे एक खेतीबाड़ी विकास अफसर है, 56 पिंड पिछे एक एग्रीकल्चर सब इंस्पैक्टर है, एक बागवानी विकास अफसर पिछे 125 पिंड है। तुम लिखा लोगों के ताने खाओ तो देश छड़ बाहर जाओ, भगवंत मान साहब तो कहते बाहरों गोरे भी नौकरी करना आवगे। असी स्पैशल लिखा ये जगह नौकरियां रहता है, वो पंजाब का नक्शा जी अपना हूँ असं तो यह मन लिया जी। पिछले 13 महीने हो गए इतने वाइस चांसलर है नहीं गा, ताले लगन की तदार तो है जी, ये मैं लगता सारे कट्ठे होकर शायद इस राह वाल तल चले ने कि छेती छेती यूनिवर्सिटी को बंद किया जाए तो सारा कुछ सरकारी दायरों के क्ढ के प्राइवेट के हाथों में दिता जाए। भी हर बार धरना ना लाना पावे, 31 मार्च में जिहड़ियां रिटायरमेंट्स होंदियां उहदा डाटा जनता करो, 2 महीने के अंदर अंदर जिहड़ा भर्ती प्रक्रिया है वह जारी कर दे। देश की वह यूनीवर्सिटी जिन्हें हरी क्रांति दे विच सब तो वड्डी भूमिका निभाई, से अज वह यूनीवर्सिटी अपना रेगुलर वाइस चांसलर भी लभ रही है, तो जिहड़े इत्थे नौजवान पढ़ रहे ने वो अपना भविख तलाश रहे ने। सरकार का खजाना कह रहे खाली ने, तो सब्जियां की रेहड़ी ला के रोज़ सब्जी वेचते ने, पीपा लगाया जिहड़ियां तुसीं तस्वीरां देख रहे हो, तो वह पीपा जब पैसा ना भर जाएगा तो जनाब मुख्यमंत्री भगवंत मान को भेजा जाऊगा, सामने बोर्ड दे सकते, पंजाब सरकार खिलाफ़ पक्का धरना, ये जगह नौकरियां रहत है। जिहड़ा मीणा मारा गया सरकार को पढ़ने लिए आओ, बेरोजगार होके जाओ, लोगों के ताने खाओ, तो देश छड़ बाहर जाओ, बेरोजगारी हुई बेनकाब, सरकारें सानू दे जवाब, शर्म कर। हूँ तो सरकारें यूनीवर्सिटी का वाइस चांसलर भी रेगुलर नहीं आ, तो गलबात कर रहे कि आखिर क्यों लोड़ पै गई खेती सिक्ख्या का, करो ख्याल वी सी बिना पंजाब एग्रीकल्चर यूनीवर्सिटी का बुरा हाल। ये तस्वीर आ मंदभागी माणमती यूनीवर्सिटी, जिस यूनीवर्सिटी की पूरी दुनिया जी तूती बोलती, हरी क्रांति दे विच वड्डा रोल, तो अज वो अपना भविख लभ रही है, भविख तलाश रही है। गल करते हैं जेडे इतों की यूनीवर्सिटी के स्टूडेंट एसोसीएशन है उन्होंने गलबात करते हैं, पिछले 14 दिन तो हो गए ने। बवनप्रीत यूनीवर्सिटी आंदा दुख दर्द के एडा वड्डा नाम, तो अज उस यूनीवर्सिटी के जो विद्यार्थी ने वो सड़कों पर ने तो सब्जी बेच रहे हैं। पहला तो जगतार वीरे थोड़ा बहुत बहुत धन्यवाद है ना, तुम साढ़े को आए साड़ी आवाज चक्कन वास्ते आए, मीडिया सारे का ही बहुत बहुत धन्यवाद, अभी भावें मीह झक्कड़ से खड़ते हैं साढ़े नाल खड़ती है। तो जितों तक गल रहेगी यूनीवर्सिटी की पंजाब की खेती की, ये इमोशनल अटैचमेंट है जी, असी पढ़िया 6-6 साल असी खेतीबाड़ी की पढ़ाई की, बी एस सी एम एस सी पी एच डियाँ की, पर फिर भी असी टिल नाउ बेरोजगार हाँ जी। वो इमोशनल अटैचमेंट इस खेती नाल आ, पंजाब की मिट्टी नाल आ, पंजाब के खेतीबाड़ी डिपार्टमेंट नाल भी है, तो सब तो वह इस यूनीवर्सिटी नाल जिते असी 6-7 साल 10-10 साल 12-12 साल भी हो गए लोगों जिन्होंने बताए। अच्छा एक गल सब तो वड्डी गल तो वाइस चांसलर नहीं है इतने, तो दूजा है तुम क्या कि घट्टो घट 1000 तो वह पोस्टा भी खाली आई हैं, तो फिर कह रहे कि पंजाब की जवानी बाहर जा रही है। मैं ना जी पिछे भी मीडिया के आए तो मैं मान साहब को ये बेनती की भी मान साहब हजे भी मौका हैगा भी आप जो सितंबर इंटेक आ रही है ना, तुम पासपोर्ट दफ्तर जा लो भरे पे है जी, वो सितंबर इंटेक आ रही है, लोगों ने बाहर जा वड़ना जो मुद्दा ना हल होया, तो मुद्दा की है सिर्फ 1000 असामिया का, ये तो मान साहब तो आते भी एक पिंड दो दो खेती मास्टर रखा, उस हिसाब ना तो 12.5 या 12.673 पिंड ने, गुणा कर लो मोटा मोटा, तो 25,000-30,000 वैकेंसी क्रिएट कितों होगी पहला तो आपका स्टैंड स्पष्ट करो, तो बाकी असी 25,000 वैकेंसी मंगते नहीं, 1000 वैकेंसी की मंग करते हैं। ब्रीफ करना तुहानू एग्रीकल्चर डिवेलपमेंट अफसर मेन पोस्ट आ खेतीबाड़ी महकमे दे विच, बागबानी डिवेलपमेंट अफसर मेन पोस्ट आ बागबानी महकमे दे विच, सॉयल कंजर्वेशन अफसर आ ये भूमि जिहड़ा विज्ञान महकमा है उहदी मेन पोस्ट आ जी, एग्रीकल्चर सब इंस्पैक्टर पोस्ट आ, ये सारा का सारा महकमा ही डाटा एनालाइज किया अंग्रेजा दिओ आ, असीं डाटा एनालाइज किया, 50% पोस्टा खाली है जी, एवरेज 50% पोस्टा खाली है। साडा मेन मंग पत्र तुहानू मैं ब्रीफ करदा भी इन्हां सारियां दी सारियां असामियां तत्काल कैबिनेट मीटिंग सद के भगवंत मान जी को बेनती है इन्हों भर्ती करो जी। तो दूजा नंबर जिमें असी संघर्ष से बैठे हाँ, असी पंजाब की खेती लिए बहुत कुछ करना, इस यूनीवर्सिटी लिए इस मिट्टी लिए बहुत कुछ करना, हूँ सूँ 15-20 दिन हो गए इतने बैठे भी,
ਅਤੇ ਜਿਹੜਾ ਦੂਜਾ ਸੰਘਰਸ਼ ਜਿਹੜਾ ਬੈਕ 'ਤੇ ਹੋਇਆ ਉਹ ਤਾਂ ਸਰਕਾਰ ਨੂੰ ਹਜੇ ਪਤਾ ਨਹੀਂ, ਦੋ ਸਾਲਾਂ ਤੋਂ ਅਸੀਂ ਚਿੱਠੀਆਂ ਦੇ ਰਹੇ, ਇਹ ਨਹੀਂ ਵੀ ਸੰਘਰਸ਼ 'ਤੇ ਸਿੱਧਾ ਆ ਗਏ, ਇੱਕ ਪ੍ਰੋਪਰ ਪ੍ਰੋਟੋਕੋਲ ਰਾਹੀਂ ਕਰਕੇ ਪੀਪਾ ਲਾਇਆ ਕਿ ਜੇ ਤੁਹਾਡੇ ਕੋਲ ਖਜ਼ਾਨਾ ਖਾਲੀ ਅਸੀਂ ਪੀਪਾ ਭਰ ਕੇ ਦੇ ਦਿੰਦੇ ਹਾਂਗੇ। ਬਿਲਕੁਲ ਜੀ, ਇਸੇ ਕਰਕੇ ਪੀਪਾ ਲਾਇਆ ਜਿਹਨੂੰ ਮਾਨ ਬਾਈ ਪਹਿਲਾਂ ਹੀ ਕਹਿੰਦੇ ਸੀਗੇ ਵੀ ਜੇ ਤੁਸੀਂ ਇਹਨੂੰ ਤੁਸੀਂ ਖਜ਼ਾਨਾ ਕਾਹਤੋਂ ਕਹਿੰਦੇ ਹੋ, ਜੇ ਇਹਦੇ 'ਚ ਖਜ਼ਾਨਾ ਹੈ ਹੀ ਨਹੀਂ ਇਹਨੂੰ ਪੀਪਾ ਕਹਿ ਦਿਉ। ਅਸੀਂ ਕਿਹਾ ਵੀ ਚਲੋ ਅਸੀਂ ਵੀ ਆਪਦਾ ਯੋਗਦਾਨ ਪਾ ਦਈਏ ਇਸ ਪੀਪੇ ਨੂੰ ਭਰਨ ਲਈ ਜੀ। ਤਿੰਨ ਮੁੱਖ ਮੰਗਾਂ ਇਹਨਾਂ ਸਾਰੀਆਂ ਅਸਾਮੀਆਂ ਤਤਕਾਲ 'ਚ ਭਰੋ, ਅਤੇ ਦੂਜਾ ਨੰਬਰ ਇੱਕ ਰੋਸਟਰ ਸਿਸਟਮ ਆ ਜਿਹੜਾ ਉਹ ਅਪਣਾਓ ਵੀ ਹਰ ਵਾਰ ਧਰਨਾ ਨਾ ਲਾਉਣਾ ਪਵੇ। 31 ਮਾਰਚ ਨੂੰ ਜਿਹੜੀਆਂ ਰਿਟਾਇਰਮੈਂਟਸ ਹੁੰਦੀਆਂ ਉਹਦਾ ਡਾਟਾ ਜਨਤਾ ਕਰੋ, 2 ਮਹੀਨਿਆਂ ਦੇ ਅੰਦਰ ਅੰਦਰ ਜਿਹੜਾ ਇਹਦਾ ਭਰਤੀ ਪ੍ਰਕਿਰਿਆ ਉਹ ਜਾਰੀ ਕਰ ਦਿਓ ਜੀ। ਅੱਛਾ, ਇੱਕ ਤਾਂ ਤੁਹਾਡਾ ਹੋ ਗਿਆ ਕਿ ਏਡੀਓ, ਐਸਸੀਓ, ਐਚਡੀਓ, ਏਐਸਆਈ ਸਾਰੀਆਂ ਪੋਸਟਾਂ ਖਾਲੀ, ਵਾਈਸ ਚਾਂਸਲਰ ਦੀ ਵੀ ਖਾਲੀ, 1 ਸਾਲ ਹੋ ਗਿਆ ਕਰੀਬ, ਹੋਰ ਕਿਹੜੇ ਕਿਹੜੇ ਇੱਥੇ ਡਿਪਾਰਟਮੈਂਟ ਡੀਨ, ਡਾਇਰੈਕਟਰ ਜਾਂ ਉਹ ਵੀ ਪੋਸਟਾਂ ਖਾਲੀ ਨੇ? ਜਗਤਾਰ ਵੀਰੇ, ਜਾਣ ਕੇ ਹੈਰਾਨੀ ਹੋਊਗੀ, ਪਿਛਲੇ 13 ਮਹੀਨੇ ਹੋ ਗਏ ਇੱਥੇ ਵਾਈਸ ਚਾਂਸਲਰ ਹੈ ਨਹੀਂ ਗਾ। ਉਹ ਤੋਂ ਬਾਅਦ ਜਿਵੇਂ ਜਿਵੇਂ ਰਿਟਾਇਰਮੈਂਟਸ ਹੁੰਦੀਆਂ, ਰਜਿਸਟਰਾਰ ਇੱਕ ਮੇਨ ਐਡਮਿਨਿਸਟ੍ਰੇਸ਼ਨ ਦੀ ਪੋਸਟ ਆ, ਜੇ ਕਿਸੇ ਬੰਦੇ ਕਿਸੇ ਏਪੀ ਦੀ ਜੁਆਇਨਿੰਗ ਵੀ ਹੁੰਦੀ ਆ, ਉਹ ਸਾਈਨ ਰਜਿਸਟਰਾਰ ਦੇ ਹੁੰਦੇ ਆ, ਉਹਦਾ ਅਡੋਕ ਚਾਰਜ ਆ, ਅਡੀਸ਼ਨਲ ਚਾਰਜ ਆ, ਡਾਇਰੈਕਟਰ ਐਕਸਟੈਂਸ਼ਨ ਜਿਹਨੇ ਸਾਰੀ ਯੂਨੀਵਰਸਿਟੀ ਸਿਫਾਰਸ਼ਾਂ ਫਾਰਮਸ ਤੱਕ ਲੈ ਕੇ ਜਾਣੀਆਂ, ਅਡੀਸ਼ਨਲ ਚਾਰਜ, ਡਾਇਰੈਕਟਰ ਰਿਸਰਚ ਅਡੀਸ਼ਨਲ ਚਾਰਜ, ਡਾਇਰੈਕਟਰ ਸਟੂਡੈਂਟਸ ਵੈਲਫੇਅਰ ਅਡੀਸ਼ਨਲ ਚਾਰਜ, ਪੱਕੇ ਚਾਰਜ 'ਤੇ ਕੋਈ ਬੰਦਾ ਹੀ ਹੈ ਨਹੀਂ ਗਾ ਜੀ। ਅੰਗਰੇਜ਼ ਇੱਕ ਤਾਂ ਖੇਤੀ ਪ੍ਰਧਾਨ ਸੂਬਾ, ਸਰ ਖੇਤੀਬਾੜੀ ਯੂਨੀਵਰਸਿਟੀ, ਬੜੇ ਖੇਤੀਬਾੜੀ ਮੇਲੇ ਵੀ ਲਾਉਂਦੀ ਹੈਗੀ ਆ, ਅਤੇ ਜੇ ਮਹਿਕਮੇ 'ਚ ਅਫਸਰ ਨਾ ਹੋਏ ਤਾਂ ਫਿਰ ਕਿੱਥੋਂ ਖੇਤੀਬਾੜੀ ਮੇਲੇ ਲੱਗਣਗੇ? ਇਹੀ ਤਾਂ ਸਭ ਤੋਂ ਵੱਡੀ ਤਰਾਸਤੀ ਹੈ ਜੀ, ਜੇ ਖੇਤੀਬਾੜੀ ਮਹਿਕਮਿਆਂ ਦੇ ਵਿੱਚ ਅਫਸਰ ਹੀ ਨਾ ਹੋਣ ਤਾਂ ਪੰਜਾਬ ਦੀ ਕਿਸਾਨੀ ਦੇ ਵਿੱਚ ਸੁਧਾਰ ਕਿਸ ਤਰ੍ਹਾਂ ਹੋ ਸਕਦਾ? ਤਾਂ ਤੁਸੀਂ ਸੁਣ ਕੇ ਹੈਰਾਨ ਹੋਵੋਗੇ, 25 ਪਿੰਡਾਂ ਪਿੱਛੇ ਇੱਕ ਖੇਤੀਬਾੜੀ ਵਿਕਾਸ ਅਫਸਰ ਹੈ, 56 ਪਿੰਡਾਂ ਪਿੱਛੇ ਇੱਕ ਐਗਰੀਕਲਚਰ ਸਬ ਇੰਸਪੈਕਟਰ ਆ, ਇੱਕ ਬਾਗਬਾਨੀ ਵਿਕਾਸ ਅਫਸਰ ਪਿੱਛੇ 125 ਪਿੰਡ ਹੈ। ਤਾਂ ਬਹੁਤ ਆਤ ਘਾਟ ਜਰਕਰੀ ਆ, ਰੜਕਰੀ ਆ, ਕਿਸਾਨਾਂ ਨੂੰ ਆਪਾਂ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਨਰਮਾ ਖਰਾਬ ਹੋ ਰਿਹਾ, ਗੁਲਾਬੀ ਸੁੰਡੀ ਹੈ, ਤਾਂ ਹੜ੍ਹ ਪ੍ਰਭਾਵਿਤ ਖੇਤਰ ਵੀ ਆ ਜਿਵੇਂ ਆਪਾਂ ਦੇਖ ਸਕਦੇ ਹਾਂ ਮਲੋਟ ਵਾਲੇ ਪਾਸੇ ਜਲਾਲਾਬਾਦ ਏਰੀਆ ਦੇ ਵਿੱਚ। ਤਾਂ ਹੁਣ ਖੇਤੀਬਾੜੀ ਦੇ ਅਫਸਰਾਂ ਦੀ ਇੰਨੀ ਘਾਟ ਆ, ਕਿਸਾਨਾਂ ਨੂੰ ਕੋਈ ਮੁਆਵਜ਼ਾ ਨਹੀਂ ਮਿਲ ਰਿਹਾ, ਕਿਸਾਨਾਂ ਦੀਆਂ ਕੋਈ ਫਸਲਾਂ ਦਾ ਹੱਲ ਨਹੀਂ ਹੋ ਰਿਹਾ। ਤਾਂ ਅਸਲ ਦੇ ਵਿੱਚ ਇੱਕ ਵੱਡੀ ਗੱਲ ਇਹ ਹੈ ਕਿ ਕਿਸਾਨਾਂ ਦੇ ਵਿੱਚ ਜਾਗਰੂਕਤਾ ਕਿਉਂ ਨਹੀਂ ਆ ਰਹੀ? ਅੱਛਾ, ਇੱਕ ਵਾਰ ਤੁਸੀਂ ਲਿਖਿਆ ਲੋਕਾਂ ਦੇ ਤਾਨੇ ਖਾਓ ਅਤੇ ਦੇਸ਼ ਛੱਡ ਬਾਹਰ ਜਾਓ, ਉਹ ਭਗਵੰਤ ਮਾਨ ਸਾਹਿਬ ਤਾਂ ਕਹਿੰਦੇ ਸੀ ਬਾਹਰੋਂ ਗੋਰੇ ਵੀ ਨੌਕਰੀ ਕਰਨ ਆਉਣਗੇ। ਬੜੀ ਗੱਲ ਕਹੀ ਸੀ ਜੀ ਭਗਵੰਤ ਮਾਨ ਨੇ ਜੀ, ਆਪਣੇ PSU ਦੇ ਨਾਂ 'ਤੇ ਵੋਟਾਂ ਮੰਗੀਆਂ ਸੀਗੀਆਂ ਕਿ ਖੇਤਾਂ ਦੇ ਮਾਸਟਰ ਰੱਖਾਂਗੇ, 1 ਪਿੰਡ ਨੂੰ 2, ਜਿਹੜਾ ਪਿੰਡ ਵੱਡਾ ਹੋਇਆ 3। ਤਾਂ ਪਹਿਲਾਂ ਗੋਰਿਆਂ ਨੂੰ, ਅੰਗਰੇਜ਼ਾਂ ਨੂੰ ਪੰਜਾਬ ਦੇ ਵਿੱਚ ਨੌਕਰੀ ਦੇਣ ਤੋਂ ਪਹਿਲਾਂ ਇੱਕ ਵਾਰੀ ਪੰਜਾਬ ਦੇ ਨੌਜਵਾਨਾਂ ਵੱਲ ਵੀ ਦੇਖੋ। 2 ਪਿੰਡਾਂ 'ਚ 1 ਖੇਤੀਬਾੜੀ ਮਾਸਟਰ, 100 'ਚ ਵੇਖ ਹੈ ਕਿੰਨੇ ਹੈਗੇ ਮਾਸਟਰ ਉੱਥੇ ਖੇਤੀਬਾੜੀ ਮਾਸਟਰ? ਦੇਖੋ ਜੀ, ਹੁਣ ਜਿਵੇਂ ਪੰਜਾਬ ਦੇ ਵਿੱਚ 12,000 ਦੇ ਕਰੀਬ ਪਿੰਡ ਆ, ਤਾਂ 25-26,000 ਤਾਂ ਮਾਸਟਰ ਰੱਖਣੇ ਪੈਣਗੇ ਖੇਤੀਬਾੜੀ। ਤਾਂ ਹੁਣ ਫਿਰ ਇਹ ਗੱਲਾਂ ਕਿਉਂ ਕਰ ਰਹੇ ਆ? ਜੇ ਇਹ ਵੋਟਾਂ ਤੋਂ ਪਹਿਲਾਂ ਇਸ ਤਰ੍ਹਾਂ ਦੀਆਂ ਗੱਲਾਂ ਕਰਦੇ ਸੀ ਤਾਂ ਕਿਉਂ ਕਰ ਰਹੇ ਸੀ ਜਦੋਂ ਰੁਜ਼ਗਾਰ ਹੀ ਨਹੀਂ ਦੇਣਾ ਸੀ? ਹੁਣ ਗੱਲ ਇਸ ਗੱਲ ਦੀ ਹੈ ਕਿ ਅਸੀਂ BSC ਕੀਤੀ ਹੈ, MSC ਕੀਤੀ ਹੈ, PhD ਕੀਤੀ ਹੈ ਕਈ ਸਟੂਡੈਂਟਾਂ ਨੇ, ਤਾਂ ਖੇਤੀਬਾੜੀ ਦੇ ਮਾਹਰ ਹੋ ਗਏ, ਜਿਵੇਂ ਕਹਿ ਦਿੰਦੇ ਆਪਾਂ ਪਸ਼ੂਆਂ ਦਾ ਡਾਕਟਰ ਹੋ ਗਿਆ, ਕੋਈ ਦਿਲ ਦਾ ਡਾਕਟਰ ਹੋ ਗਿਆ, ਜਾਂ ਫੇਫੜਿਆਂ ਦਾ, ਹੱਡੀਆਂ ਦਾ ਡਾਕਟਰ, ਚਲੋ ਜੋ ਵੀ ਆ ਅਲੱਗ ਅਲੱਗ ਮਹਿਕਮੇ ਡਾਕਟਰਾਂ ਦੇ। ਤਾਂ ਇੱਕ ਸਭ ਤੋਂ ਵੱਡਾ ਮਹਿਕਮਾ ਜਿਹੜਾ ਖੇਤੀਬਾੜੀ ਡਾਕਟਰਾਂ ਦਾ, ਕਿਉਂਕਿ ਫਸਲਾਂ ਦਾ ਇਲਾਜ ਬਹੁਤ ਔਖਾ ਹੁੰਦਾ, ਤਾਂ ਫਿਰ ਇੱਥੇ ਵੀ ਝਾਤੀ ਮਾਰਨੀ ਚਾਹੀਦੀ ਹੈ ਭਗਵੰਤ ਮਾਨ ਨੂੰ। ਲੱਗਦਾ ਜਿਸਲੀ ਜਿਸ ਤਰ੍ਹਾਂ ਸਰਕਾਰ ਇਹ ਨਹੀਂ ਨਵੀਂ, ਇਹ ਤਾਂ 4 ਮਹੀਨੇ ਪਿਛਲੀਆਂ ਸਰਕਾਰਾਂ ਯੂਨੀਵਰਸਿਟੀ ਦੇ 13 ਮਹੀਨਿਆਂ ਤੋਂ ਵਾਈਸ ਚਾਂਸਲਰ ਰਜਿਸਟਰਾਰ ਨਹੀਂ ਆ, ਹੋਰ ਰਿਸਰਚ ਨਹੀਂ ਆ, ਡਾਇਰੈਕਟਰ ਨਹੀਂ ਹੈਗੇ, ਕਿ ਯੂਨੀਵਰਸਿਟੀ ਨੂੰ ਆਉਣ ਵਾਲੇ ਸਮੇਂ 'ਚ ਤਾਲੇ ਲੱਗ ਸਕਦੇ? ਤਾਲੇ ਲੱਗਣ ਦੀ ਤਦਾਰ 'ਤੇ ਹੈ ਜੀ, ਇਹ ਮੈਨੂੰ ਲੱਗਦਾ ਸਾਰੇ ਇਕੱਠੇ ਹੋ ਕੇ ਸ਼ਾਇਦ ਇਸੇ ਰਾਹ ਵੱਲ ਚੱਲੇ ਨੇ ਕਿ ਛੇਤੀ ਛੇਤੀ ਯੂਨੀਵਰਸਿਟੀ ਨੂੰ ਬੰਦ ਕੀਤਾ ਜਾਵੇ ਅਤੇ ਸਾਰਾ ਕੁਛ ਸਰਕਾਰੀ ਦਾਇਰਿਆਂ ਦੇ ਵਿੱਚੋਂ ਕੱਢ ਕੇ ਪ੍ਰਾਈਵੇਟ ਦੇ ਹੱਥਾਂ ਵਿੱਚ ਦਿੱਤਾ ਜਾਵੇ। ਸਾਨੂੰ ਲੱਗਦਾ ਕਿ ਇਹ ਜਿੰਨੀਆਂ ਵੀ ਚੀਜ਼ਾਂ ਨੇ, ਯੂਨੀਵਰਸਿਟੀ ਨੂੰ ਬੰਦ ਕਰਨਾ, ਮਹਿਕਮਿਆਂ ਦੇ ਵਿੱਚ ਅਫਸਰ, ਸਰਕਾਰੀ ਮਹਿਕਮਿਆਂ ਦੇ ਵਿੱਚ ਅਫਸਰ ਨਾ ਰੱਖਣੇ ਅਤੇ ਸਾਰੀ ਵਾਗਡੋਰ ਪ੍ਰਾਈਵੇਟ ਅਦਾਰਿਆਂ ਦੇ ਅਦਾਰਿਆਂ ਨੂੰ ਦੇ ਦੇਣੀ। ਸੋ ਇਹ ਚੀਜ਼ ਲੱਗਦੀ ਹੈ ਕਿ ਪ੍ਰਾਈਵੇਟਾਈਜੇਸ਼ਨ ਵੱਲ ਹੌਲੀ ਹੌਲੀ ਵੱਧ ਰਹੇ ਨੇ ਅਤੇ ਸਰਕਾਰੀ ਅਦਾਰਿਆਂ ਨੂੰ ਆਪਦੇ ਖਜ਼ਾਨੇ ਬਚਾਉਣ ਵਾਸਤੇ, ਪਤਾ ਨਹੀਂ ਆਪਣੀਆਂ ਜੇਬਾਂ ਭਰਨ ਵਾਸਤੇ ਉਹ ਇਹ ਤਨਖਾਹਾਂ ਜੋੜ ਰਹੇ ਨੇ, ਪਤਾ ਨਹੀਂ ਕੀ ਕਰ ਰਹੇ ਨੇ ਖਜ਼ਾਨਿਆਂ ਦਾ ਉਹ, ਪਰ ਉਹ ਅਫਸਰ ਰੱਖ ਨਹੀਂ ਰਹੇ ਅਤੇ ਉਹਨਾਂ ਨੂੰ ਦੇ ਨਹੀਂ ਰਹੇ ਕੁਛ ਵੀ। ਅੱਛਾ, ਇੱਕ ਜ਼ਮਾਨਾ ਕਿ ਇਸ ਯੂਨੀਵਰਸਿਟੀ 'ਚ ਪੜ੍ਹ ਕੇ ਬੰਦਾ ਬੜਾ ਮਾਣ ਮਹਿਸੂਸ ਕਰਦਾ, ਫਖਰ ਮਹਿਸੂਸ ਕਰਦਾ, ਪਹਿਲਾਂ ਇੰਟਰਸਟ ਹੁੰਦਾ, ਫਿਰ ਜਾ ਕੇ ਐਡਮਿਸ਼ਨ ਮਿਲਦੀ ਆ, ਡਿਗਰੀਆਂ ਹੋ ਜਾਂਦੀਆਂ ਨੇ, PhD ਵੀ ਕਰ ਲੈਂਦੇ, ਫਿਰ ਇੱਥੇ ਸੜਕ 'ਤੇ ਆਉਣਾ ਪੈਂਦਾ। ਦੇਖੋ ਜੀ, ਇਸੇ ਕਰਕੇ ਤਾਂ ਇਹੀ ਕਾਰਨ ਆ ਜੀ, ਮੰਨ ਲਓ ਹੁਣ
ਅਸੀਂ 14 ਦੇ ਐਵੇਂ 7 ਸਾਲ ਹੋ ਗਏ ਸਾਨੂੰ, ਜਿਹੜੇ ਸਾਲ 14 'ਚ ਆਏ ਸੀ ਸੀਟ 'ਚ ਘੱਟੋ ਘੱਟ 5 ਤੋਂ 6 ਹਜ਼ਾਰ ਸੀ, ਉਦੋਂ ਮੰਨ ਲਓ 2 ਸਾਲ ਪਹਿਲਾਂ 12 ਤੋਂ 15 ਹਜ਼ਾਰ, ਇਸ ਸਾਲ 1200 ਹੀ ਰਹਿ ਗਏ ਜੀ। ਮਾਣ ਤਾਂ ਤੁਸੀਂ ਆਪ ਹੀ ਦੇਖ ਸਕਦੇ ਹੋ ਯੂਨੀਵਰਸਿਟੀ ਦਾ ਕਿੱਥੇ ਜਾ ਰਹੀ, ਸਾਡੇ ਨਹੀਂ ਰਹਿ ਰਹੀਆਂ ਸੀਟਾਂ, ਖਾਲੀ ਨਹੀਂ ਰਹੇ, ਜਵਾਕ ਹੀ ਨਹੀਂ ਭਰ ਰਹੇ ਜੀ, ਪੇਪਰ ਹੀ ਨਹੀਂ ਦੇਣ ਆ ਰਹੇ, ਉਹ ਇਸ ਕਰਕੇ ਨਹੀਂ ਆ ਰਹੇ ਕਿਉਂਕਿ ਬੇਰੁਜ਼ਗਾਰ ਫਿਰ ਰਹੇ ਜੀ, ਕੋਈ ਫਾਇਦਾ ਹੀ ਨਹੀਂ ਹੋ ਰਿਹਾ। ਮਤਲਬ MSCBSC ਕਿੱਥੇ ਤਾਂ PU ਦਾ ਇੱਕ ਨਾਮ ਸੀਗਾ, ਇੱਕ ਸਟੈਂਪ ਸੀਗੀ ਜਿੱਥੇ ਲੱਗ ਜਾਂਦੀ ਸੀ, ਮੰਨ ਲਓ ਵੀ ਇਹ ਪਾਸ ਹੀ ਹੈ ਜਿੱਥੇ ਮਰਜ਼ੀ ਖੜ ਜਾਓ ਬੰਦਾ, ਅਤੇ ਅੱਜ ਦੇ ਟਾਈਮ 'ਚ ਮੰਨ ਲਓ ਵੀ ਅਸੀਂ ਸੜਕਾਂ 'ਤੇ ਰੁਲ ਰਹੇ ਹਾਂ ਜੀ। ਅਤੇ ਗੱਲ ਕਰਦੇ ਜੀ ਇਹ ਨਰਮਾ ਪੱਟੀ ਦੀ, ਕਿੰਨਾ ਮੁਆਵਜ਼ਾ, 17 ਹਜ਼ਾਰ ਮੁਆਵਜ਼ਾ ਹੈਗਾ, ਕਿ 17 ਹਜ਼ਾਰ ਨਾਲ ਤਾਂ ਠੇਕਾ ਵੀ ਮੁੜ ਜਾਊਗਾ, 4-5 4 ਹਜ਼ਾਰ 4500 ਬੀ ਪੈ ਜਾਂਦਾ ਜੀ ਇੱਕ ਏਕੜ ਦਾ, ਫਿਰ ਉੱਤੇ ਖਰਚਾ ਲਾ ਲਓ ਵਹਾਈ ਦਾ, ਫਿਰ ਸਪਰੇਹਾਂ ਦਾ, ਅਤੇ 17 ਹਜ਼ਾਰ ਕਹਿ ਰਹੇ ਕਿਸਾਨ ਪੂਰੇ ਹੋ ਜਾਣਗੇ। ਕੀ ਲੱਗਦਾ ਸਰਕਾਰ ਦੀ ਮੰਸ਼ਾ ਕੀ ਲੱਗਦੀ ਤੁਹਾਨੂੰ? ਸਰਕਾਰ ਦੀ ਮੰਸ਼ਾ ਇਹੀ ਹੈ ਜੀ ਵੀ ਉਹ ਕੋਈ ਨੌਕਰੀਆਂ ਨਹੀਂ ਕੱਢ ਰਹੀ, ਜਿਹੜੇ ਉਹਨਾਂ ਨੇ ਸਾਰੇ ਵਾਅਦੇ ਕੀਤੇ ਸੀ ਉਹਨਾਂ ਤੋਂ ਮੁੱਕਰ ਰਹੀ ਹੈ। ਉਹ ਪਹਿਲਾਂ ਕਹਿ ਰਹੀ ਸੀ ਵੀ ਕੋਈ ਵੀ ਜਵਾਕ ਵੀ ਸੁਸਾਈਡ ਨਹੀਂ ਹੋਣਗੇ ਜਾਂ ਵੀ ਧਰਨੇ ਨਹੀਂ ਲਾਉਣੇ ਪੈਣਗੇ, ਪਰ ਉਹ ਸਾਰਾ ਕੁਛ ਉਵੇਂ ਹੀ ਹੋ ਰਿਹਾ। ਉਹ ਸੰਗਰੂਰ ਦੇਖ ਲਓ ਤੁਸੀਂ ਕੀ ਹੱਲ ਕਰਿਆ ਉਹਨਾਂ ਦਾ, ਹੈ ਨਾ, ਉਹ ਕੁੜੀ ਨੂੰ ਉਹਨੇ ਭੈਣ ਵੀ ਬਣਾਇਆ ਫਿਰ ਵੀ ਉਹਦੇ ਡਾਂਗਾਂ ਪਈਆਂ ਵਿਚਾਰੀ ਦੇ। ਸਰਕਾਰ ਦੀ ਮੰਸ਼ਾ ਦੇ ਸਾਰੇ ਵਾਅਦਿਆਂ ਤੋਂ ਮੁੱਕਰ ਰਹੀ ਹੈ, ਉਹ ਨੌਕਰੀ ਨਹੀਂ ਦੇ ਰਹੀ। ਮਤਲਬ ਇਸ ਸਰਕਾਰ ਦਾ ਮਕਸਦ ਹੀ ਸਰਕਾਰ ਹੀ ਬਣਾਉਣਾ ਹੈਗਾ ਪਾਰਟੀ ਦਾ? ਸਰ ਦੇਖੋ, ਮੈਂ ਤਾਂ ਹੁਣ ਇਹੀ ਕਹੂੰਗਾ ਜੀ, ਸਰਕਾਰ ਦਾ ਮਕਸਦ ਸੱਚੀ ਸਰਕਾਰ ਬਣਾਉਣਾ ਹੀ ਸੀ। ਆਪਦੇ ਵਾਅਦਿਆਂ ਤੋਂ ਸਰਾਸਰ ਪੂਰਾ ਕੋਰੇ ਤਰੀਕੇ ਨਾਲ ਮੁੱਕਰ ਰਹੇ ਨੇ ਉਹ। ਭਗਵੰਤ ਮਾਨ ਜੀ ਹੁਣਿਆਂ ਨੇ ਜਦੋਂ ਆਪਦੀ CM ਦੀ ਲਈ ਸੀਗੀ, ਸਹੁੰ ਚੁੱਕੀ ਸੀ, ਉਸ ਤੋਂ 25 ਦਿਨਾਂ ਬਾਅਦ ਇਹਨਾਂ ਨੇ ਆਪਦੇ ਟਵਿੱਟਰ ਹੈਂਡਲ ਦੇ ਉੱਤੇ ਪੋਸਟ ਪਾ ਕੇ ਇਹ ਐਲਾਨ ਕੀਤਾ ਸੀ ਵੀ 25 ਹਜ਼ਾਰ ਨੌਕਰੀ ਅਸੀਂ ਪੰਜਾਬ ਵਾਸਤੇ ਕੱਢਾਂਗੇ। ਕਿੱਥੇ ਕੱਢੀ ਆ ਜੀ, ਸਾਨੂੰ ਦਿਖੀ ਨਹੀਂ ਹਾਲੇ ਤੱਕ, ਜੇ ਕੱਢੀ ਹੁੰਦੀ, ਚਲੋ ਕੱਢੀ ਤਾਂ ਕੱਢੀ ਸੀ ਕਹਿਤਾ, ਪਰ ਉਹਦੇ ਵਿੱਚ ਐਗਰੀਕਲਚਰ ਦੇ ਨਾਂ ਰਿਲੇਟਡ ਕੋਈ ਵੀ ਨੌਕਰੀ ਉਹਨਾਂ ਦੇ ਵਿੱਚ ਪਾਈ ਨਹੀਂ। ਜੇ ਪਾਈਆਂ ਤਾਂ ਮੰਡੀ ਬੋਰਡ ਦੀਆਂ ਪਾਈਆਂ, ਉਹ ਵੀ 60 ਤੋਂ 70 ਦੇ ਵਿੱਚ ਸੀ। ਅਤੇ ਹੁਣ ਅੱਜ ਦੇ ਟਾਈਮ ਦੇ ਵਿੱਚ ਜਦੋਂ ਦੇ ਅਸੀਂ ਬੈਠੇ ਹਾਂ, ਇਹਨਾਂ ਦੀ ਸਰਕਾਰ ਵੱਲੋਂ ਸਾਡੇ ਨਾਲ ਕੋਈ ਰਾਬਤਾ ਬਣਾਉਣ ਦੀ ਕੋਸ਼ਿਸ਼ ਵੀ ਨਹੀਂ ਕੀਤੀ ਗਈ। ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਸਾਡੀਆਂ ਜਿਹੜੀਆਂ ਨੌਕਰੀਆਂ ਨੇ ਛੇਤੀ ਤੋਂ ਛੇਤੀ ਭਰੀਆਂ ਜਾਣ, ਅਤੇ ਸਾਨੂੰ ਛੇਤੀ ਤੋਂ ਛੇਤੀ ਖੇਤਾਂ ਦੇ ਡਾਕਟਰ ਲਾਇਆ ਜਾਣ। ਤੁਹਾਡੀ ਨੌਕਰੀਆਂ ਤੋਂ ਪਹਿਲਾਂ ਵਾਈਸ ਚਾਂਸਲਰ ਭਰ ਲੈਣਗੇ ਜੀ? ਵਾਈਸ ਚਾਂਸਲਰ ਦਾ ਸਾਨੂੰ ਤਾਂ ਔਖਾ ਹੀ ਲੱਗਦਾ, ਕਿਉਂਕਿ ਪਹਿਲਾਂ ਨਹੀਂ, ਪਹਿਲਾਂ 3 CM ਬਦਲ ਗਏ ਜੀ, ਪਰ ਵਾਈਸ ਚਾਂਸਲਰ ਨਹੀਂ ਲਾਇਆ ਗਿਆ ਇੱਥੇ। ਇੱਕ ਗੱਲ ਹੋਰ ਆ ਜੀ, ਉਹ ਬੈਨਰ 'ਤੇ ਮਾੜਾ ਜਿਹਾ ਫੋਕਸ ਕੀਤਾ ਜਾਵੇ, ਅਸੀਂ ਸਪੈਸ਼ਲ ਲਿਖਿਆ ਇਹ ਜਗ੍ਹਾ ਨੌਕਰੀਆਂ ਰਹਿਤ ਹੈ, ਉਹ ਪੰਜਾਬ ਦਾ ਨਕਸ਼ਾ ਜੀ ਆਪਣਾ। ਹੁਣ ਅਸੀਂ ਤਾਂ ਇਹ ਮੰਨ ਲਿਆ ਜੀ, ਜੋ ਸਾਡੇ ਕੋਈ ਹੱਲ ਹੀ ਨਹੀਂ ਹੋ ਰਿਹਾ ਜੀ, ਸਾਡਾ ਕੋਈ ਸਲਿਊਸ਼ਨ ਹੀ ਨਿਕਲ ਰਿਹਾ, ਅਸੀਂ ਤਾਂ ਫਿਰ ਇੱਦਾਂ ਹੀ ਕਹਾਂਗੇ ਜੀ। ਪੰਜਾਬ 'ਚ ਨੌਕਰੀਆਂ ਹੁਣ ਮਿਲਣੀਆਂ ਨਹੀਂ ਹੈਗੀਆਂ, ਅਤੇ ਪੰਜਾਬ ਦੇ ਮੁੰਡੇ ਕੁੜੀਆਂ ਕਿੱਥੇ ਜਾਣ ਪੜ੍ਹ ਲਿਖ ਕੇ ਜੀ? ਫੋਰਨਰ ਤਾਂ ਹੈਗਾ ਜੀ ਆਪਸ਼ਨ, ਲਾਸਟ ਐਟ ਦੀ ਐਂਡ ਤਾਂ ਫਿਰ ਜਹਾਜ਼ ਤਾਂ ਚੜ੍ਹਨਾ ਹੀ ਹੈ ਜੀ। ਅਤੇ ਹੁਣ ਤਾਂ ਆਪਾਂ ਇੱਕ ਪਾਸੇ CM ਸਾਹਿਬ ਕਹਿ ਰਹੇ ਨੇ ਵੀ ਅਸੀਂ ਅੰਗਰੇਜ਼ਾਂ ਨੂੰ ਇੱਧਰ ਲਿਆਵਾਂਗੇ ਜੀ, ਪਰ ਇੱਥੇ ਆਪ ਹੀ ਬੇਰੁਜ਼ਗਾਰ ਹੋ ਰਹੇ ਹਾਂ ਜੀ। ਤੁਸੀਂ ਹਰੇਕ ਸਾਲ ਦੇਖ ਲਓ ਵੀ ਅਪਰੋਕਸੀਮੇਟ 6 ਲੱਖ ਸਟੂਡੈਂਟ ਆਪਣਾ ਫੋਰਨ ਜਾ ਰਹੇ, ਅਤੇ ਆਪਣੀ ਫਿਊਚਰ 'ਤੇ ਕੀ ਉਹਦਾ ਇਫੈਕਟ ਆ, ਅਤੇ ਆਪਣੀ ਇਕੋਨਮੀ 'ਤੇ ਕੀ ਇਫੈਕਟ ਆ ਜੀ? ਅਤੇ ਆਪ ਹਿਸਾਬ ਲਾਇਆ ਜਾਵੇ ਤਾਂ ਕਿੱਥੇ ਆਪਾਂ ਥੱਲੇ ਆ ਰਹੇ, ਆਪਾਂ ਉੱਤੇ ਨਹੀਂ ਜਾ ਰਹੇ ਜੀ ਇਹਦੇ ਨਾਲ, ਮਾੜਾ ਅਸਰ ਹੀ ਆਪਣੇ 'ਤੇ ਇਹਦਾ ਜੀ। ਅਤੇ ਸਰਕਾਰ ਦੇ ਕੋਈ ਇੱਥੇ MLA ਕੋਈ ਮੰਤਰੀ ਜਾਂ ਕੋਈ ਮੰਗ ਪੱਤਰ? ਕੋਈ ਮੰਗ ਪੱਤਰ ਬਹੁਤ ਦਿੱਤੇ ਜਾਂਦੇ ਜੀ, ਹਰੇਕ ਓਪੋਜੀਸ਼ਨ ਪਾਰਟੀ ਨੂੰ ਦਿੱਤੇ ਗਏ ਜੀ, ਮਨਪ੍ਰੀਤ ਐਲੀ ਆਏ ਸੀ ਉਹਨਾਂ ਨੂੰ ਦਿੱਤੇ ਗਏ ਆ, ਸਾਰਿਆਂ ਨੂੰ ਦਿੱਤੇ ਗਏ ਆ, ਬਟ ਜਿਹੜੀ ਆਪ ਸਰਕਾਰ ਆ ਉਹਨੇ ਹੁਣ ਤੱਕ ਨਹੀਂ ਸੁਣੀ ਸਾਡੀ, ਅਤੇ ਪ੍ਰਦਰਸ਼ਨ ਇਹ ਚੱਲਦਾ ਰਹੂਗਾ ਜੀ ਜਿੰਨਾ ਟਾਈਮ ਸਾਡੀਆਂ ਮੰਗਾਂ ਪੂਰੀਆਂ ਨਹੀਂ ਹੋਣਗੀਆਂ। ਉਹ ਤਾਂ ਕਹਿੰਦੇ ਆਮ ਘਰਾਂ ਦੀ ਸਰਕਾਰ ਆ, ਆਮ ਲੋਕਾਂ ਦੀ ਸਰਕਾਰ, ਆਮ ਆਦਮੀ ਪਾਰਟੀ ਦੀ ਸਰਕਾਰ, ਬਸ ਅਸੀਂ ਦੇਖਣੀ ਡੇ ਫਿਰ। ਆਮ ਬੰਦੇ ਹੀ ਬੈਠੇ ਇੱਥੇ, ਆਮ ਬੰਦੇ ਅਸੀਂ ਵੀ ਸਟੂਡੈਂਟ ਹੀ ਹਾਂ ਜੀ, ਸਾਡੇ ਵੀ ਫਾਈਨਲ ਚੱਲੇ ਜਾਂਦੇ, ਅਸੀਂ ਵੀ ਇੱਥੇ ਬੈਠੇ ਹਾਂ, ਸਾਡਾ ਤਾਂ ਕੋਈ ਫਾਇਦਾ ਤਾਂ ਹੈ ਨਹੀਂ ਵੀ ਇੱਥੇ ਵੀ ਸਰਕਾਰ ਨੂੰ ਉੱਦਾਂ ਵੇਖਣਾ ਚਾਹੀਦਾ ਕੁਛ ਵੀ, ਵਾਹਵਾ ਚਿਰ ਹੋ ਗਈ ਆ ਹੁਣ ਬੈਠੇ ਨੂੰ ਵੀ, ਪੇਪਰ ਵੀ ਚੱਲੇ ਜਾਂਦੇ ਸਾਰਾ ਕੁਝ, ਤਾਂ ਵੀ ਸਾਰੇ ਬੈਠੇ ਆ, ਵੀਰ ਹੋਣੀ ਭੁੱਖ ਹੜਤਾਲ 'ਤੇ ਵੀ ਬੈਠੇ ਆ, ਵੀ ਮਾੜਾ ਮੋਟਾ ਵੇਖਣ ਕੁਝ ਵੀ, ਅਸੀਂ ਵੀ ਆਮ ਬੰਦੇ ਹੀ ਹਾਂ, ਸਰਕਾਰ ਨੇ ਵਾਅਦੇ ਤਾਂ ਬਹੁਤ ਕੁਝ ਕੀਤੇ ਸੀ, ਪਹਿਲਾਂ ਤਾਂ ਉਹ ਵੀ ਆਉਂਦੇ ਸੀ ਵੀ ਕੋਈ ਪ੍ਰੋਟੈਸਟ ਨਹੀਂ ਹੋਊਗਾ ਸਾਡੀ ਸਰਕਾਰ ਇਹੋ ਜਿਹੀ ਹੋਊ, ਮੈਨੂੰ ਲੱਗਦਾ ਪਹਿਲਾਂ ਨਾਲੋਂ ਤਾਂ ਵੱਧ ਹੋ ਗਏ ਨੇ ਪ੍ਰੋਟੈਸਟ। ਉਹ ਤਾਂ ਕਹਿੰਦੇ ਹੈਗੇ ਜੀ ਮੋਬਾਈਲ ਰਿਪੇਅਰ ਕਰਨਾ MLA ਬਣ ਗਿਆ, ਰਿਕਸ਼ੇ ਵਾਲਾ MLA ਬਣ ਗਿਆ ਜੀ, ਸਾਰੇ MLA ਬਣ ਗਏ। ਦੇਖੋ ਜੀ, ਅਸੀਂ ਤਾਂ ਮੰਨ ਲਓ ਜਿਹੜੇ ਡਿਗਰੀ ਵਾਲੇ ਉਹ ਤਾਂ ਫਿਰ ਸੜਕਾਂ 'ਤੇ ਰੁਲ ਰਹੇ ਜੀ, ਜੇ ਰਿਕਸ਼ੇ ਵਾਲੇ ਮੰਨ ਲਓ MLA ਤੁਸੀਂ ਕਹਿ ਰਹੇ ਹੋ, ਮਤਲਬ ਡਿਗਰੀ ਦਾ ਫਿਰ ਮੁੱਲ ਹੀ ਨਹੀਂ ਪੈ ਰਿਹਾ ਜੀ ਕੋਈ, ਇਹਦਾ ਤਾਂ ਕੋਈ ਉਹ ਨਹੀਂ ਹੋਇਆ। MLA ਉਹ ਤਾਂ MLA ਬਣ ਕੇ ਹੁਣ 1.5-2 ਲੱਖ ਤਨਖਾਹਾਂ ਲਈ ਜਾਂਦੇ ਆ। ਅਸੀਂ ਚਲੋ ਤੁਸੀਂ ਕਹਿੰਦੇ ਹੋ ਹੈ ਨਾ ਵੀ ਉਹਨਾਂ ਨੇ ਲੱਗ ਗਏ, ਉਹਨਾਂ ਨੂੰ ਪੜ੍ਹਾਈ ਕਰਨ ਦੀ ਲੋੜ ਨਹੀਂ ਪਈ, ਹੈ ਨਾ। ਅਸੀਂ ਇੱਥੇ MSC ਮੈਨੂੰ 7 ਸਾਲ ਹੋ ਗਏ ਜੀ ਪੜ੍ਹਾਈ ਕਰਦੇ ਨੂੰ, BSC ਐਗਰੀਕਲਚਰ ਕੀਤੀ ਪਹਿਲਾਂ, MSC ਕੀਤੀ, 2-4 ਸਾਲ ਦਾ ਸਮਾਂ ਹੁੰਦਾ ਮੇਰੀ, 3 ਸਾਲਾਂ 'ਚ ਪੂਰੀ ਹੋਈ ਹੈ। ਅਤੇ ਹੁਣ ਅੱਜ ਦੇ ਟਾਈਮ ਦੇ ਵਿੱਚ ਕਰੀਬਨ ਹਰੇਕ ਬੰਦਾ ਹੀ, ਮੈਂ ਨਹੀਂ ਕਹਿੰਦਾ ਮੈਂ ਜਾਂ ਕੋਈ ਵੀ ਬੰਦਾ, ਅੱਜ ਦੇ ਟਾਈਮ 'ਚ BSC MSC ਜਿਹੜੇ PhD ਕਰਦੇ, ਜਿਹੜੇ MSC ਤੱਕ ਕਰਦੇ ਉਹਨਾਂ ਦਾ 10 ਲੱਖ ਦੇ ਨੇੜੇ ਤੇੜੇ ਖਰਚਾ ਹੋ ਜਾਂਦਾ, ਜਿਹੜੇ PhD ਕਰਦੇ ਆ ਗਾਂ ਉਹਨਾਂ ਦਾ 5 ਕੁ ਹੋਰ ਲਾ ਲਓ, ਅਤੇ ਉਹ ਤਾਂ ਵਿਹਲੇ ਤੁਰੇ ਫਿਰਦੇ ਆ।
वह तो इतने बैठे आ धरनिया बैठे आ भुख हड़ताल से बैठे आ तो सरकार उन्होंने कोई भी तुम्हें मैं पहला भी दसा भी मैं राबता बनाने की कोशिश भी नहीं कर रही तो हम तुम दसो असी की करिए की कर सकते सही गल और जितों तक कहें भगवंत मान लाभ सिंह गोगी के उदाहरण देते हैं अरविंद केजरीवाल के 5000 सिक्योरिटी बनी तो एक मोबाइल की दुकान से रिपेयर करने वाला MLA बन गया तो जिन्होंने 20 लाख रुपया ला के डिग्री प्राप्त की तो सड़कों पर बैठे ने तो सरकार चाहे कैप्टन अमरिंदर सिंह की चाहे बादल की या चन्नी की या फिर भगवंत मान की कि उन्होंने इतने इस यूनीवर्सिटी आन का मकसद की है कि उन्होंने आना चाहिए गा जिस माणमती यूनीवर्सिटी पढ़ने वाले विद्यार्थी सड़कां ते हुण ते पिछले 13 महीनों तो इस यूनीवर्सिटी का वाइस चांसलर ना होवे ते इस तो वड्डी पंजाब सरकार वास्ते शर्म वाली गल नहीं हो सकती कि वह यूनीवर्सिटी जिस यूनीवर्सिटी ने हरी क्रांति दे विच अपना सब तो वड्डा रोल पाया सी ते लोग माण महसूस करते हिंदुस्तान की एक बेहतरीन यूनीवर्सिटी तो वह पिछले 13 महीनों तो अपना वाइस चांसलर लभ रही है तो नाल इत्थे पढ़न वाले जिहड़े विद्यार्थी ने वो अपना भविख तलाश रहे हैं हालात ने पंजाब सरकार दे चाहे पिछली सरकार ही चाहे फिर मौजूदा सरकार देखते हैं कि सरकार सुनती ज नहीं ये भगवंत मान से निर्भर करता मुख्यमंत्री पंजाब से निर्भर करता कैमरा मनदीप सिंह जगतार सिंह भुल्लर ABC पंजाब लुधियाना।